छोड़ दे छोड़ दे, हले जाएगी। ओ ओ ओ, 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 ओ मस्जिद है मंदिर है, कितना डिफरेंस है, सिर्फ है वे है मस्जिद है मंदिर है। गुड मॉर्निंग एवरीवन, ते की हाल चाल है, सारे ठीक हो? अच्छा यार असी हुण चले आ सैर करन, सुबह सुबह उठ गए हां ते फसलां दी हरियाली चेक करो, ऐ कनक पक्कन लगी है ते पक्की गई है तकरीबन, हो चली है पीली ते फिर वड्डन दे काबल हो जानी है, फिर तुहाडे घरां च ते साडे घरां च रोटी ते इस्तेमाल होएगी। अच्छा ते हुण असी चले आ मसवाक उतारन, ते मसवाक वास्ते सानू चाहिए दातरी, ते जिन्हां नूं दातरी दा नहीं पता ते उहनां नूं मैं दातरी वावां, ऐ दातरी। अच्छा भुआन ने ना सानू ना इन्ना लेट करता, हुण धुप निकल आई है, इन्ना लेट करता सिर्फ ऐ भुआन ने, इन्ना को तेरा मूँह है इन्ना को, ओनू लोग धोई जान दिया दोबारा, एक बार धोता वो फिर धोन तुड़ गया। फसलों च केरिया तेरिया मशूकां बैठियां ने, जेरिया भैन बैठियां ने, तेरे डीकां च बैठियां ने, रोटी लैके आईया ने, आंदा मेरा खावन ते खांदा रोटी, दस ना आंदा मेरा खावन ते खांदा। अच्छा ते हुण मसवाक लान लगे आ, ते मसवाक वास्ते तुहानू पहला पता होना चाहिए केड़ा दरखत है जिदी मसवाक तुसीं लान लगे हो, ते ऐ जे देसी कीकड़ ऐ लान लगा, टाली है लोई है टाली है, टाली की हुंदा लोई है, मसवाक लाई उन्ने ऐ ते हो गई अपनी, इथों ना इन्नी कु ला दे यार, एनू देनी है सेल नू ला दे, हला भाई शाही रकासा पक्खा जरा तेज चलो, मेनू हवा भी नहीं आउंदी, बादशाह सलामत छोटा बाबा का पक्खा लवा लो, रकासा जाओ लेके आओ, उन्हें लेके आना छोटा जा पखा लवा लो, कबाबा ना पखा लवा लो कबाबा सारा बोलना तो सही सी, समझ ही नहीं लगनी उन्हें लगी है क्यों लगी। अच्छा जेड़ियां चीजा तुसी ओते महल्ले चो रेड़ियां वगैरह तो मुल लैके खांदे हो की शतूत, ओ इत्थे फ्री है जिन्ने मर्जी लाओ, गोलां भी कहंदे ने इहनू ते शतूत भी कहंदे ने, ते बिस्मिल्ला पढ़ के असीं भी खा लईए, मिठियां अहमद चढ़िया है, ऐ गोला ला ला के दई जा रहा है, ऐ वेखो साडा भी काम है ही है फक्का मारना मूंह च, इन्हां दे मूंह च सिर्फ तीले ही रहने। अच्छा तकरीबन 3 किलोमीटर अभी सफर तय करन तो बाद वापस जा रहे घर, ये कुत्ते वाली खंघ लगी है भुआ नू बार बार हैं, ते हुण असीं चले आ घर, घर जाके ते फिर खालस दुध पीना है गां दा, ते कट्टे दा पीएगा अहीं गां दा पीना, ते इत्थे दुध भी खालस, ते शहरां नालों है भी सस्ता, शहर च अगर 200 रुपये पर के जी मिलता पिया, ते इत्थे 150-160 अलग अलग जगह तो अलग अलग रेट है, 160 रुपये रेट है सिर्फ दूध का, दही का कि 180 रुपये 170 रुपये,
ਪਿੰਨਾ ਚ ਮੁੜੋ। ਅੱਛਾ ਯਾਰ ਹੁਣ ਅਸੀਂ ਕਰਨ ਲੱਗੇ ਨਾਸ਼ਤਾ, ਤੇ ਨਾਸ਼ਤੇ ਦੇ ਵਿੱਚ ਸਾਡੇ ਕੋਲ ਕੀ ਕੀ ਹੈ? ਮੱਖਣ ਲੱਸੀ ਦੇ ਉੱਤੋਂ ਕੱਢਿਆ, ਇਹ ਲੱਸੀ, ਇਹ ਸ਼ੱਕਰੇ, ਇਹਦੇ ਵਿੱਚ ਨੇ ਪੋਟੇ ਦੀਆਂ ਸੈਲੀਆਂ, ਇਹ ਕਈਆਂ ਨੂੰ ਨਹੀਂ ਪਤਾ ਕਾਹਦੀਆਂ ਨੇ, ਇਹ ਮੈਦੇ ਦੀਆਂ ਇੰਜ ਹੱਥ ਨਾਲ ਵੱਟੀਆਂ ਹੋਈਆਂ ਸੈਵੀਆਂ ਨੇ, ਇਹ ਦੇਸੀ ਘਿਓ 'ਚ ਪੱਕਦੀਆਂ ਨੇ, ਅਤੇ ਇਹ ਸਾਡੇ ਕੋਲ ਦਹੀਂ ਹੈ, ਦਹੀਂ ਦੇ ਨਾਲ ਉਹਦੇ ਵਿੱਚ ਚਾਵਲ ਨੇ, ਇਹ ਰੋਟੀਆਂ, ਅਤੇ ਖਾਂਦੇ ਹਾਂ ਅਤੇ ਫਿਰ ਚੱਲਦੇ ਹਾਂ ਆਪਣੀ ਟ੍ਰਿਪ ਜਿਹੜੀ ਅਸੀਂ ਜਾਣਾ। ਅੱਛਾ ਯਾਰ ਹੁਣ ਅਸੀਂ ਨਿਕਲਣ ਲੱਗੇ ਹਾਂ ਅਤੇ ਚੱਲੇ ਹਾਂ ਅਸੀਂ ਸਿੱਧਾ ਬਾਰਡਰ 'ਤੇ, ਅਤੇ ਬਾਰਡਰ 'ਤੇ ਚੱਲੇ ਹਾਂ ਅਤੇ ਕੌਣ ਕੌਣ ਚੱਲਿਆ? ਇਹ ਸਾਡੇ ਨਾਲ ਸਮਾਨ ਹੈ, ਉਹ ਸੁਲੇਮਾਨ ਹੈ, ਅਹਿਮਦ ਹੈ, ਅਹਿਮਦ ਸਹੇਲ ਅਤੇ ਆਲੀ, ਅਤੇ ਬਾਰਡਰ 'ਤੇ ਜਾਣਾ, ਅਤੇ ਬਾਰਡਰ ਤੋਂ ਬਾਅਦ ਜੇ ਤਾਂ ਬਣਿਆ ਤਾਂ ਕਰਤਾਰਪੁਰ ਲਾਜ਼ਮੀ ਜਾਵਾਂਗੇ, ਉਹ ਵੀ ਤੁਹਾਨੂੰ ਵਿਖਾਵਾਂਗਾ ਕਿਸ ਤਰ੍ਹਾਂ ਦਾ ਬਣਿਆ ਸਿੱਖਾਂ ਦਾ ਗੁਰਦੁਆਰਾ, ਅਤੇ ਚੱਲਦੇ ਹਾਂ। ਆਪਾਂ ਡਰਾਈਵ ਕਰਨੀ ਹੈ ਅਤੇ ਸਾਨੂੰ ਕੋਈ ਗਰਜ਼ ਨਹੀਂ ਕਿ ਪਿੱਛੇ ਚਾਰ ਬੈਨ ਅਤੇ ਕਿੱਥੇ ਪੰਜ ਬੈਨ, ਇਹ ਜੂਠ ਜੀ ਅੱਗੇ ਬਹਿ ਗਈ ਸਾਡੀ। ਅੱਛਾ ਜੀ, ਭਾਵੇਂ ਗੱਡੀ ਸਾਡੀ ਮਾੜੀ ਹੈ, ਜੈਸੀ ਮਰਜ਼ੀ ਹੈ, ਫੀਚਰਸ ਅਸੀਂ ਵੱਡੀਆਂ ਗੱਡੀਆਂ ਵਾਲੇ ਰੱਖੇ ਨੇ, ਚੈੱਕ ਕਰੋ, ਪਿੰਡ ਦਾ ਨਾਂ ਨਵਾਂ ਪਿੰਡ। ਉਹ ਯਾਰ ਕੋਈ ਤੇ ਸ਼ਰਮ ਕਰੋ, ਵਾਹਿਗੁਰੂ ਜੀ। ਅੱਛਾ ਮੈਂ ਤੁਹਾਨੂੰ ਕਹਿੰਦੇ ਹਾਂ, ਗਾਉਂ ਦੇ ਵਿੱਚ ਜਿਹੜੀ ਹੈ ਸਟ੍ਰਾਬਰੀ ਬੜੀ ਮਿੱਠੀ ਹੁੰਦੀ ਹੈ। ਅੱਛਾ ਭਾਈ ਹੋਰਾਂ ਨੇ ਲਾਈ ਹੈ ਸਟ੍ਰਾਬਰੀ, ਉਹ ਖੇਤ ਵਿੱਚੋਂ, ਉਹ ਜਿੱਥੇ ਛਾਪੜ ਨਜ਼ਰ ਆ ਰਿਹਾ ਤੁਹਾਨੂੰ, ਉੱਥੋਂ ਉਹ ਤੋੜ ਕੇ ਲੈ ਕੇ ਆਏ ਨੇ ਫਰੈਸ਼, ਅਤੇ ਚੈੱਕ ਕਰੋ ਇੰਨੀ ਵੱਡੀ ਸਟ੍ਰਾਬਰੀ ਹੈ ਕੋਈ, ਵੇਖੋ ਇਹ ਮੇਰੀ ਤਕਰੀਬਨ 2 ਕੁ ਇੰਚ ਦੀ ਮੇਰੇ ਕਹਿੰਦੇ ਸਟ੍ਰਾਬਰੀ ਹੋਣੀ ਹੈ। ਇਹ ਭਾਈ ਹੋਰਾਂ ਨੇ ਲਾਈ ਹੈ, ਅਤੇ ਭਾਈ ਹੋਰਾਂ ਨੇ ਰੇਟ ਕੇ ਲਾਇਆ 150 ਰੁਪਏ ਦੀ ਕਿਲੋ, ਸ਼ਹਿਰ ਨਾਲੋਂ ਵੀ ਸਸਤੀ, ਸੋਰੀ ਸ਼ਹਿਰ ਨਾਲ ਤਕਰੀਬਨ ਬਰਾਬਰ ਹੈ, 50 ਉੱਤੇ ਕੀ ਥੱਲੇ ਕੀ, ਲੇਕਿਨ ਬਹੁਤ ਹੀ ਮਿੱਠੀ ਹੈ ਯਾਰ। ਅੱਛਾ ਜੀ, ਅਸੀਂ ਪਹੁੰਚੇ ਹਾਂ ਨਗਰੋਟਾ, ਪਿੰਡ ਦਾ ਨਾਂ ਹੈ ਨਗਰੋਟਾ, ਅਤੇ ਸ਼ਕਰਗੜ੍ਹ ਦਾ ਕਿਸੇ ਨਾ ਪਿੰਡ ਦਾ ਨਾਂ ਹੈ ਨਗਰੋਟਾ, ਅਤੇ ਉੱਥੇ ਆਏ ਹਾਂ। ਇਹ ਵਿਊ ਚੈੱਕ ਕਰੋ, ਇਹ ਸਾਰੀ ਫਸਲਾਂ ਕ੍ਰਾਸ ਕਰਕੇ ਉੱਥੋਂ ਵੱਡੇ ਦਰਖਤ ਨਜ਼ਰ ਆ ਰਹੇ, ਉਹ ਵਾਲੇ ਉਹ ਇੰਡੀਆ ਹੈ, ਉਹ ਇੰਡੀਆ, ਠੀਕ ਹੈ। ਇਹ ਵੇਖੋ ਦਰਖਤ ਚੈੱਕ ਕਰੋ, ਤਕਰੀਬਨ 150-200 ਸਾਲ ਪੁਰਾਣਾ ਦਰਖਤ ਹੈ, ਜੜ੍ਹਾਂ ਚੈੱਕ ਕਰੋ ਇਹਦੀਆਂ, ਉਸ ਤੋਂ ਵੀ ਪੁਰਾਣਾ ਸ਼ਾਇਦ ਹੋ ਸਕਦਾ, ਲੇਕਿਨ 150-200 ਸਾਲ ਪੁਰਾਣਾ ਦਰਖਤ ਸਾਡੇ ਨਸਲਾਂ ਤੋਂ ਨਸਲਾਂ ਵੀ ਜਿਹੜੀਆਂ ਨੇ ਤਬਾਹ ਹੋ ਗਈਆਂ ਨੇ। ਅੱਛਾ ਯਾਰ, ਸਾਡਾ ਹੁਣ ਇੱਥੇ ਇੱਕ ਸਟੇ ਹੋਇਆ ਇੱਕ ਨਗਰੋਟਾ ਗਾਉਂ ਦੇ ਵਿੱਚ, ਬਾਈ ਰਾਸ਼ਦ ਦੇ ਕੋਲ, ਅਤੇ ਬਾਈ ਰਾਸ਼ਦ ਨੇ ਕਤਲਮਾ ਪਕੌੜੇ ਸਟ੍ਰਾਬਰੀ ਵਗੈਰਾ ਮੰਗਵਾਈਏ, ਅਤੇ ਖਾਂਦੇ ਹਾਂ ਅਤੇ ਫਿਰ ਅੱਗੇ ਜਾਣਾ। ਉੱਥੇ ਬਾਰਡਰ ਦੇ ਪਿੱਛੇ ਵੀ ਇੱਕ ਸਕੂਲ, ਅਤੇ ਸਕੂਲ ਦੇ ਕੋਲ ਸਾਡਾ ਸਟੇ ਹੋਣਾ, ਫਿਰ ਉੱਥੋਂ ਪੈਦਲ ਅੱਗੇ ਜਾਣਾ ਪੈਣਾ ਸਾਨੂੰ, ਕਿਉਂਕਿ ਅੱਗੇ ਗੱਡੀ ਵਗੈਰਾ ਨਹੀਂ ਜਾਂਦੀ ਹੈ। ਅਤੇ ਵੇਹਨੇ ਹਾਂ ਹੁਣ ਕੀ ਸੀਨ ਹੈ, ਜੇ ਤਾਂ ਬਣਿਆ ਅਤੇ ਉੱਥੇ ਖਿਲਾੜ ਕੇ ਗੱਡੀ ਤਾਂ ਫਿਰ ਜਾਵਾਂਗੇ ਜੀ। ਹੁਣ ਅਸੀਂ ਪਹੁੰਚੇ ਉੱਥੇ ਜਿੱਥੋਂ ਇੰਡੀਆ ਪਾਣੀ ਛੱਡਦਾ, ਇਹ ਉਹ ਹੈ ਜੀ ਜਿੱਥੇ ਇੰਡੀਆ ਵੱਲੋਂ ਪਾਣੀ ਆਉਂਦਾ, ਇਹਨੂੰ ਬਈ ਆਉਂਦੇ ਨੇ, ਇੱਥੋਂ ਪਾਣੀ ਆਉਂਦਾ ਪਿਆ,
ਇੰਡੀਆ ਵੱਲੋਂ ਜਿਹੜਾ ਪਾਣੀ ਛੱਡਦਾ ਨਾ ਇੰਡੀਆ ਪਾਣੀ ਇਹ ਉਹ ਹੈ ਅਤੇ ਇਹ ਪਰਲੇ ਪਾਸੇ ਥੋੜ੍ਹਾ ਜਿਹਾ ਕਰਾਸ ਕਰਕੇ ਇਹਨੂੰ ਸਾਡੀਆਂ ਇਹ ਫਸਲਾਂ ਤੋਂ ਕਰਾਸ ਕਰਕੇ ਉਹ ਅੱਗੇ ਸਾਰਾ ਇੰਡੀਆ ਅਤੇ ਇੱਥੇ ਇੱਕ ਗਾਓਂ ਹੈ ਗਾਓਂ ਦਾ ਨਾਂ ਨਹੀਂ ਮੈਨੂੰ ਆਉਂਦਾ ਉਹ ਗਾਓਂ ਛੱਡ ਕੇ ਨਾ ਉਸ ਤੋਂ ਅੱਗੇ ਸਾਰਾ ਇੰਡੀਆ ਲੋ ਜੀ ਰਸਤਾ ਵੇਖੋ ਕਿਸ ਤਰ੍ਹਾਂ ਅਸੀਂ ਰਸਤਾ ਕਿਸ ਤਰ੍ਹਾਂ ਦਾ ਇੱਥੋਂ ਲੰਘ ਕੇ ਅਸੀਂ ਉਹ ਦਰਬਾਰ ਹੈ ਉਹ ਦਰਬਾਰ ਸ਼ਾਇਦ ਨਜ਼ਰ ਆਉਂਦਾ ਹੋਏ ਅਤੇ ਉਹ ਦਰਬਾਰ ਉੱਥੇ ਜਾਣਾ ਰਸਤਾ ਵੇਖੋ ਕਣਕ ਦੇ ਵਿੱਚੋਂ ਨਾ ਰਸਤਾ ਬਣਾਇਆ ਅੱਛਾ ਜੀ ਐ ਵੇ ਹਜ਼ਰਤ ਬਾਬਾ ਜੀ ਵੱਟਿਆਂ ਵਾਲੀ ਸਰਕਾਰ ਇਹ ਦਰਬਾਰ ਬਣਿਆ ਕਹਿੰਦੇ ਨੇ ਕਿ ਇੱਥੇ ਜਿਹੜੇ ਨੇ ਨਾ ਜਿਨ੍ਹਾਂ ਨੂੰ ਔਲਾਦ ਨਹੀਂ ਨਾ ਹੁੰਦੀ ਉਹ ਜੋੜਾ ਇੱਥੇ ਆ ਕੇ ਨਾ ਸ਼ੀਸ਼ਾ ਚੜ੍ਹਾਏ ਅਤੇ ਇੱਥੇ ਸ਼ੀਸ਼ੇ ਵੀ ਪਏ ਹੁੰਦੇ ਹਨ ਪਰ ਹੁਣ ਉਹਨਾਂ ਨੇ ਸ਼ੀਸ਼ੇ ਚੁੱਕ ਦਿੱਤੇ ਨੇ ਪਰ ਆਉਂਦੇ ਨੇ ਕਿ ਇੱਥੇ ਆ ਕੇ ਸ਼ੀਸ਼ੇ ਚੜ੍ਹਾਏ ਅੱਲਾਹ ਪਾਕ ਉਹਨੂੰ ਨਾ ਔਲਾਦ ਦੀ ਨਿਮਤ ਨਾਲ ਨਵਾਜ਼ਦਾ ਅੱਛਾ ਜੀ ਅਸੀਂ ਦਰਬਾਰ ਦੇ ਉੱਤੇ ਹਾਂ ਅਤੇ ਇੱਥੋਂ ਸਾਰੀ ਨਜ਼ਰ ਆਉਂਦਾ ਇੰਡੀਆ ਅਤੇ ਪਾਕਿਸਤਾਨ ਅੱਛਾ ਇਹ ਜਿਹੜਾ ਵਾਈਟ ਕਲਰ ਦਾ ਲੱਗਾ ਇਹਨਾਂ ਨਿਸ਼ਾਨ ਹੈ ਇਸ ਤੋਂ ਉਸ ਸਾਈਡ 'ਤੇ ਇੰਡੀਆ ਇੱਧਰ ਇੱਧਰ ਪਾਕਿਸਤਾਨ ਇਹ ਜ਼ੀਰੋ ਲਾਈਨ ਹੈ ਠੀਕ ਹੈ ਅਤੇ ਇਹ ਹਿਮਾਲੀਆ ਦੀ ਕੋ ਹਿਮਾਲੀਆ ਦੀ ਪਹਾੜੀ ਹੈ ਇਹ ਪਹਾੜੀ ਜਾ ਰਹੀ ਹੈ ਇਹ ਪਹਾੜੀ ਹੈ ਹਿਮਾਲੀਆ ਦੀ ਜਿਹੜੀ ਹਰ ਇੱਕ ਬਾਰਡਰ ਲੱਗਦਾ ਇਹਨੂੰ ਤਕਰੀਬਨ ਚਾਈਨਾ ਵੀ ਲੱਗਦਾ ਹਰ ਬਾਰਡਰ ਲੱਗਦਾ ਇਹਨੂੰ ਅਤੇ ਇਹ ਪਹਾੜੀ ਜਿਹੜੀ ਹੈ ਨਾ ਸਭ ਤੋਂ ਉੱਚੀ ਪਹਾੜੀ ਹੈ ਵੈਸੇ ਵੀ ਕਹਿੰਦੇ ਨੇ ਸਾਰੀ ਪਹਾੜੀਆਂ ਨਾਲੋਂ ਇਹ ਉੱਚੀ ਪਹਾੜੀ ਹਿਮਾਲੀਆ ਦੀ ਪਹਾੜੀ ਅਤੇ ਇਹ ਜਿਹੜਾ ਟਾਵਰ ਚੈੱਕ ਕਰੋ ਇਹ ਪਾਕਿਸਤਾਨ ਦੇ ਅੰਡਰ ਆ ਰਿਹਾ ਇਹ ਪਾਕਿਸਤਾਨ ਦਾ ਸੋਰੀ ਇਹ ਇੰਡੀਆ ਦਾ ਅਤੇ ਇੱਕ ਹੋਰ ਹੀ ਹੈ ਅਤੇ ਉਹ ਪਾਕਿਸਤਾਨ ਦਾ ਹੈ ਟਾਵਰ ਅਸੀਂ ਇਜਾਜ਼ਤ ਮੰਗੀ ਇਜਾਜ਼ਤ ਨਹੀਂ ਮਿਲੀ ਉਹਨਾਂ ਨੇ ਕਿਹਾ ਕਿ ਇਹ ਅਲਾਓ ਨਹੀਂ ਹੈ ਵੀਡੀਓ ਬਣਾਉਣਾ ਅਤੇ ਅਸੀਂ ਦਰਬਾਰ 'ਤੇ ਖਲੋ ਕੇ ਬਣਾ ਰਹੇ ਅਤੇ ਕੈਸਾ ਲੱਗਿਆ ਬਹੁਤ ਵਧੀਆ ਹੋਰ ਬਹੁਤ ਅੱਛਾ ਲੱਗਦਾ ਬਸ ਤੁਸੀਂ ਤਾਂ ਆਉਂਦੇ ਹੀ ਰਹਿੰਦੇ ਹੋਵੋਗੇ ਗਰਮੀ ਬਹੁਤ ਹੈ ਪਾਓ ਨੰਗੀ ਪੈਰੀ ਖੜ੍ਹੇ ਹਾਂ ਅਤੇ ਇਹਨੇ ਤਾਂ ਪਾਉਣ ਨੇ ਜਰਾਬਾਂ ਪੈਣੀਆਂ ਹੋਈਆਂ ਨੇ ਅਤੇ ਪੈਰ ਗੱਲ ਫਿਰ ਵੀ ਕਿੰਨੀ ਗਰਮ ਲੱਗ ਰਹੀ ਪਈ ਹੈ ਜ਼ਮੀਨ ਅੱਛਾ ਉਹਨਾਂ ਨੇ ਇਹ ਬਣਾਇਆ ਹੈ ਵਜ਼ੂ ਕਰਨ ਵਾਸਤੇ ਅਤੇ ਇਹ ਛੋਟਾ ਸਾ ਬਣਾਇਆ ਹੈ ਉਹਨਾਂ ਨੇ ਵਾਸ਼ਰੂਮ ਵਗੈਰਾ ਕਰਨ ਵਾਸਤੇ ਠੀਕ ਹੈ ਅੱਛਾ ਚੈੱਕ ਕਰੋ ਅੱਛਾ ਜੀ ਹੁਣ ਅਸੀਂ ਆ ਗਏ ਗੌਰਮੈਂਟ ਹਾਈ ਸਕੂਲ ਸੁਖੋ ਚੱਕ ਅੱਛਾ ਇਹ ਸਕੂਲ ਅੰਦਰ ਐਂਟਰ ਹੋ ਕੇ ਅਸੀਂ ਪਿੱਛੇ ਕੋਈ ਨਾ ਰਸਤਾ ਹੈ ਬਾਹਰ ਇੱਥੋਂ ਜਾਣਾ ਉਹਦੇ ਦੂਸਰੀ ਸਾਈਡ ਤੋਂ ਵੈਲਕਮ ਕੀਤਾ ਜਾ ਰਿਹਾ ਸਾਡਾ ਬੜੇ ਝੰਡੇ ਲਾ ਕੇ ਇੱਕ ਝੰਡਾ ਕਿਸੇ ਨੇ ਲਾ ਲਿਆ ਇਹ ਪਾਕਿਸਤਾਨ ਹੈ ਕੋਈ ਨਾ ਕੋਈ ਚੀਜ਼ ਲੱਥ ਹੀ ਜਾਂਦੀ ਹੈ ਉਹ ਸੋਰੀ ਥੱਲੇ ਆ ਗਿਆ ਇਹ ਵਿੱਚ ਮਸਜਿਦ ਵੀ ਦਿੱਤੀ ਹੋਈ ਉਹਨਾਂ ਨੇ ਸਕੂਲ ਦੇ ਅੰਦਰ ਹੀ ਤਾਂ ਕਿ ਕੋਈ ਤੁਲਬਾ ਵਗੈਰਾ ਨਮਾਜ਼ ਪੜ੍ਹ ਸਕਦੇ ਨੇ ਅਤੇ ਬਹੁਤ ਹੀ ਵੱਡਾ ਸਕੂਲ ਹੈ ਯਾਰ ਗਰਾਊਂਡ ਚੈੱਕ ਕਰੋ ਇਤਨੀ ਵੱਡੀ ਗਰਾਊਂਡ ਹੈ ਮੈਚ ਹੋ ਸਕਦਾ ਹੈ ਸਾਡਾ ਚੈੱਕ ਕਰੋ ਇਹ ਮੰਦਰ ਸ਼ਾਇਦ ਇਹ ਮੰਦਰ ਹੈ ਜੀ ਅੱਛਾ ਇਹ ਵੇਖ ਰਹੇ ਹੋ ਜਿੱਥੇ ਜਿੱਥੇ ਪਲਸਤਰ ਹੋਇਆ ਇਹ ਪਲਸਤਰ ਹੋਇਆ ਆਹ ਛੋਟੇ ਛੋਟੇ ਜਿਹੜੇ ਪਲਸਤਰ ਹੋਏ ਨੇ ਨਾ ਇੱਥੇ ਇਹ ਗੋਲੇ ਵੱਜੇ ਸਨ ਉਹਨਾਂ ਨੇ ਇੰਡੀਆ ਵੱਲੋਂ ਜਿਹੜੇ ਫਾਇਰਿੰਗ ਵਗੈਰਾ ਜੋ ਵੀ ਹੁੰਦੀ ਹੈ ਨਾ ਇਹ ਗੋਲੇ ਲੱਗੇ ਨੇ ਇਹਨਾਂ ਨੂੰ ਗੋਲੇ ਵੱਜੇ ਨੇ ਅਤੇ ਇਹ ਇਹਨਾਂ ਦੀ ਸਕੂਲ ਦੀ ਲੈਬਾਰਟਰੀ ਹੈ ਅਤੇ ਇਹ ਐਗਜ਼ਿਟ
ਹੁਣ ਜੋ ਹੈ ਗਲੀ ਵਾਲੇ ਪਾਸੇ ਉਹਨਾਂ ਨੇ ਗੇਟ ਦਿੱਤਾ ਹੋਇਆ। ਇਹ ਹੈ ਜੀ ਜੀ ਮੰਦਰ, ਉਹਨਾਂ ਨੇ ਚਾਰ ਦੀਵਾਰੀ ਕੀਤੀ ਹੋਈ ਹੈ ਇਹਦੇ। ਇਹ ਜੀ ਜੀ ਮੰਦਿਰ ਇੰਡੀਆ ਦਾ। ਚਾਹ ਸੀਰੀਆਂ ਵੀ ਦਿੱਤੀਆਂ ਹੋਈਆਂ ਉਹਨਾਂ ਨੇ ਨਾ ਇਹਦੇ ਉੱਤੇ ਜਾਣ ਵਾਸਤੇ, ਪਰ ਟੁੱਟਿਆ ਹੋਇਆ ਰਸਤਾ। ਇਹ ਇੰਡੀਆ ਮੰਦਿਰ ਚੈੱਕ ਕਰੋ। ਅੱਛਾ ਇਹ ਉਹਨਾਂ ਦਾ ਜਿੱਥੇ ਹਾਂਜੀ ਚੈੱਕ ਕਰੋ। ਅੱਛਾ ਇਹ ਹੈ ਕੀ ਚੀਜ਼ ਹੈ? ਪੱਥਰ ਹੈ, ਬਹੁਤ ਹੀ ਮਜ਼ਬੂਤ ਪੱਥਰ ਹੈ। ਇਹ ਦੇਖੋ ਹੈਂਡਮੇਡ ਬਣੀ ਹੋਈਆਂ ਚੀਜ਼ਾਂ ਨੇ, ਕਾਰੀਗਰਾਂ ਦੇ ਹੱਥ ਦੀ ਸਫਾਈ। ਵੇਖੋ ਜੀ ਬਾਦਸ਼ਾਹ ਸਲਾਮਤ ਨੂੰ ਪੱਖਾ ਝੱਲ ਰਹੇ ਨੇ। ਇੰਡੀਆ ਵਾਲਿਆਂ ਨੂੰ ਬਿਹਤਰ ਪਤਾ ਹੋਣਾ ਇਹ ਚੀਜ਼ ਕੀ ਨੇ, ਉਹਨਾਂ ਨੂੰ ਬਿਹਤਰ ਪਤਾ। ਇਹ ਸਾਰਾ ਹੈਂਡਮੇਡ ਕੰਮ ਹੋਇਆ ਹੋਇਆ ਪੇਂਟਿੰਗ ਦਾ ਹਰ ਚੀਜ਼। ਹੁਣ ਅਸੀਂ ਉੱਤੇ ਚੱਲੇ ਹਾਂ, ਰਸਤਾ ਬਹੁਤ ਹੀ ਨਾ ਖਤਰਨਾਕ ਹੈ। ਇਹ ਕੁਝ ਛੱਤਾਂ ਡਿੱਗ ਗਈਆਂ ਨੇ ਕੁਝ ਬਾਰਿਸ਼ ਦੀ ਵਜ੍ਹਾ ਤੋਂ, ਕੁਝ ਵੈਸੇ। ਦੇਖੋ ਅਸੀਂ ਛੱਤ ਤੇ ਆ ਗਏ ਆ ਦੀ ਤੇ। ਅੱਛਾ ਦੇਖੋ ਜੀ ਇਹ ਜੇ ਜੀ ਮੰਦਿਰ ਦੀ ਸ਼ੇਪ। ਇਹ ਮੰਦਿਰ ਹੈ, ਉਹਨਾਂ ਚਾਰ ਦੀਵਾਰੀ ਕਰਤੀ, ਉਹ ਸ਼ਾਇਦ ਵਾਸ਼ਰੂਮ ਦਿੱਤੇ ਹੋਏ ਨੇ ਉਹਨਾਂ ਨੇ, ਬਾਕੀ ਉਹਨਾਂ ਚਾਰ ਦੀਵਾਰੀ ਕਰ ਦਿੱਤੀ ਹੈ। ਉਹ ਬਾਈ ਹਿਸਟਰੀ ਦੱਸਦੇ ਪਏ ਨੇ ਰਾਸ਼ਿਦ ਉਹ ਨੂੰ ਅਲੀ ਨੂੰ। ਉਹ ਮਸਜਿਦ ਇਹ ਮੰਦਿਰ ਕਿੰਨਾ ਡਿਫਰੈਂਸ ਹੈ, ਸਿਰਫ ਇਹ ਵੇ ਇਹ ਮਸਜਿਦ ਇਹ ਮੰਦਿਰ। ਉਹ ਸਮਾਨ ਅੱਛਾ ਇਹ ਨਾ ਸਾਰਾ ਇਹਦਾ ਖਰਾਬ ਹੋ ਗਿਆ, ਲੇਕਿਨ ਸਾਡੇ ਪਾਕਿਸਤਾਨੀਆਂ ਨੇ ਇਹ ਕੇਅਰ ਕੀਤੀ ਹੈ। ਅਗਰ ਰੰਗ ਉੱਤਰ ਵੀ ਗਿਆ ਤਾਂ ਉਹਦੇ ਫੇਅਰ ਕੀਤਾ ਰੰਗ। ਇਹ ਮੇਨ ਐਂਟਰੈਂਸ ਹੈ ਇਹਦੀ, ਮੇਨ ਐਂਟਰੈਂਸ ਦੇ ਅੰਦਰ ਕੀ ਹੈ ਇਹ ਚੀਜ਼ ਬਿਲਕੁਲ ਖਾਲੀ ਹੈ। ਇਸ ਚੀਜ਼ 'ਚ ਚੈੱਕ ਕਰੋ, ਸ਼ਾਇਦ ਤੁਹਾਨੂੰ ਮਿਲੇ ਇਹਦਾ। ਚੈੱਕ ਕਰੋ ਇਹ ਪਤਾ ਨਹੀਂ ਕਿਸ ਚੀਜ਼ ਦਾ ਸੁਰਾਖ ਰੱਖਿਆ ਹੋਇਆ ਉਹਨਾਂ ਨੇ। ਅੱਛਾ ਜੀ ਹੁਣ ਅਸੀਂ ਆਏ ਹਾਂ ਬਈ ਬਈ ਕੀ ਹੈ ਕਿ ਇਹ ਵੇਖੋ ਇਹ ਪਾਣੀ ਹਜੇ ਬੜਾ ਘੱਟ ਹੈ ਪਾਣੀ, ਥੱਲੋਂ ਨਾ ਪਾਣੀ ਉਹਨਾਂ ਨੇ ਗਹਿਰਾ ਕੀਤਾ ਆ। ਉਹ ਚੈੱਕ ਕਰੋ ਬਾਈਕ ਕਿਸ ਤਰ੍ਹਾਂ ਆਉਂਦੀ ਹੈ, ਦੋ ਮੋਟਰਸਾਈਕਲ ਤੇ ਚੜ ਗਿਆ ਨਾ। ਕਿਸ਼ਤੀ ਉਹਨਾਂ ਨੇ ਬਣਾਈ ਹੈ ਹੈਂਡਮੇਡ, ਰੱਸੀ ਦੇ ਨਾਲ ਖਿੱਚ ਰਹੇ ਨੇ ਤੇ ਉਹ ਹਾਰ ਤੇ ਪਾ ਰਹੇ ਹੈ ਬਾਈਕ ਨੂੰ ਉੱਧਰ ਲੈ ਕੇ ਜਾਣ ਵਾਸਤੇ ਤੇ ਲੈ ਕੇ ਆਉਣ ਵਾਸਤੇ, ਇੰਨਾ ਕੁ ਸਫ਼ਰ ਤੈਅ ਕਰਨ ਵਾਸਤੇ ਉਹਨਾਂ ਕਿਸ਼ਤੀ ਬਣਾਈ ਹੋਈ ਹੈ। ਚੈੱਕ ਕਰੋ
ਅੱਛਾ ਤੇ ਇਹ ਉਹ ਚੀਜ਼ ਜਿੱਥੇ ਇੰਡੀਆ ਪਾਣੀ ਛੱਡਦਾ ਤੇ ਸਾਰਾ ਫਿੱਲ ਹੋ ਜਾਂਦਾ ਹਜੇ ਬਿਲਕੁਲ ਖਾਲੀ ਹੈ ਕਿਉਂਕਿ ਪਾਣੀ ਨਹੀਂ ਉਹਨਾਂ ਨੇ ਖੋਲਿਆ ਅਤੇ ਇਹ ਸਾਰਾ ਖਾਲੀ ਹੈ ਚੈੱਕ ਕਰੋ ਹੈ ਇਸ ਤਰ੍ਹਾਂ ਉਹ ਰੱਸੀ ਖਿੱਚੀ ਜਾਂਦੇ ਨੇ ਅਤੇ ਕ੍ਰਾਸ ਕਰੀ ਜਾਂਦੇ ਨੇ ਪਾਣੀ ਰਵਾਂ ਹੈ ਮੇਰੇ ਮੇਰੀ ਪੈਂਟ ਦੇਖੋ ਅੱਛਾ ਮੇਰੀ ਪੈਂਟ ਸਾਰੀ ਗਿੱਲੀ ਹੋ ਜਾਣੀ ਮੈਨੂੰ ਪਤਾ ਨਾ ਇਸ ਉੱਤੇ ਪੈਂਟ ਵੀ ਨਹੀਂ ਨਾ ਮੇਰੀ ਹੋ ਰਹੀ ਨਹੀਂ ਹੋ ਰਹੀ ਹੋਣੀ ਵੀ ਨਹੀਂ ਅੱਛਾ ਇਹਦੇ ਵਿੱਚ ਮੱਛਲੀਆਂ ਇਹ ਦੇਖੋ ਜੀ ਮੱਛਲੀਆਂ ਸਾਫ਼ ਨਜ਼ਰ ਆ ਰਹੇ ਬਿਲਕੁਲ ਸਾਫ਼ ਪਾਣੀ ਚੈੱਕ ਕਰੋ ਛੋਟੀ ਛੋਟੀ ਮੱਛਲੀ ਕਿੱਡੀ ਪਿਆਰੀ ਲੱਗ ਰਹੀ ਹੈ ਲਓ ਜੀ ਭਾਈ ਰਾਸ਼ਦ ਨੇ ਮੱਛਲੀ ਫੜ ਲਈ ਹੱਥ ਦੇ ਨਾਲ ਹੀ ਐਡੀ ਵੱਡੀ ਮੱਛਲੀ ਜੇ ਵਿੱਚ ਸਭ ਤੋਂ ਜ਼ਿਆਦਾ ਖਾਣ ਦਾ ਮਜ਼ਾ ਹੀ ਇਸ ਮੱਛੀ ਦਾ ਨਾ ਕੀ ਮੱਛਲੀ ਦਾ ਉਹ ਛਾਲ ਮੱਛਲੀ ਹੈ ਭਾਈ ਰਾਸ਼ਦ ਨੇ ਫੜੀ ਲੋ ਅਹਿਮਦ ਮੱਛੀ ਫੜ ਲਈ ਓਏ ਮੱਛੀ ਚੈੱਕ ਕਰੋ ਮੱਛੀ ਚੈੱਕ ਕਰੋ ਕਿੱਡੇ ਸੋਹਣੇ ਤਰੀਕੇ ਨਾਲ ਸਾਲ ਹੈ ਬਹੁਤ ਅੱਛੀ ਮੱਛੀ ਹਾਂ ਹਾਂ ਆਪਣੀ ਜਾਨ ਦੇ ਖੇਲ ਕੇ ਬਚਾਇਆ ਜਾਨ ਤੋਂ ਮਰ ਗਈ ਹੈ ਜਾਨ ਕੇ ਬਚਾਇਆ ਚੱਜ ਛੋੜ ਦੇ ਹਲੇ ਜਾਏਗੀ ਓ ਓ ਪੈਰਾਂ ਥੱਲੇ ਅੱਛਾ ਜੀ ਹੁਣ ਅਸੀਂ ਆਏ ਹਾਂ ਸ਼ਾਹਪੁਰ ਇੱਕ ਦੋਸਤ ਦੀ ਤਰਫ ਤੇ ਉਹ ਅੰਕਲ ਨੇ ਕਿਹਾ ਸੀ ਕਿ ਉੱਥੇ ਜਾਓ ਤੁਹਾਡਾ ਖਾਣਾ ਉਹਨਾਂ ਨੇ ਤਿਆਰ ਕੀਤਾ ਹੋਇਆ ਅੱਛਾ ਬਾਰਡਰ ਧੋ ਕੇ ਵਾਪਸ ਅਸੀਂ ਉਹਨਾਂ ਦੇ ਘਰ ਆਏ ਹਾਂ ਅਤੇ ਉਹਨਾਂ ਨੇ ਖਾਣਾ ਛਾਣਾ ਅਸੀਂ ਖਾ ਲਿਆ ਸਾਰਿਆਂ ਨੇ ਖਾ ਲਿਆ ਖਾ ਲਿਆ ਜੀ ਮੈਂ ਸਾਰਿਆਂ ਨਾਲ ਵੱਧ ਹੀ ਖਾਧਾ ਹੁਣ ਉਸ ਤੋਂ ਬਾਅਦ ਉਹ ਭੂਆ ਨੇ ਖਾਧਾ ਫਟਾਫਟ ਹੀ ਬਾਹਰ ਚਲਾ ਗਿਆ ਅਤੇ ਖਾਣਾ ਖਾ ਲਿਆ ਹੁਣ ਅਸੀਂ ਚੱਲੇ ਹਾਂ ਉਸਮਾਨ ਹੋਰਾਂ ਦੀ ਤਰਫ ਜਾਣਾ ਉਹਨਾਂ ਦਾ ਘਰ ਰਸਤੇ 'ਚ ਪੈਂਦਾ ਅਤੇ ਆਉਂਦਾ ਸਾਡੇ ਘਰ ਜਾਂਦੇ ਹਾਂ ਅਤੇ ਕਰਤਾਰਪੁਰ ਵਾਲਾ ਕੈਂਸਲ ਕਰਤਾ ਕਿਉਂਕਿ ਟਾਈਮ ਨਾ ਕਾਫੀ ਹੋ ਗਿਆ ਤਕਰੀਬਨ ਮੇਰੇ ਖਿਆਲ ਨਾਲ 3:15 ਤੇ ਇੱਥੇ ਹੀ ਹੋ ਗਏ ਨੇ ਅਤੇ ਜਾਂਦੇ ਜਾਂਦੇ ਘੰਟਾ ਲੱਗ ਜਾਣਾ ਅੱਛਾ ਤੇ ਐਂ ਨਾ ਮੇਰੇ ਕਜ਼ਨ ਨੇ ਕਈ ਅੱਧਾ ਘੰਟਾ ਫੜ ਕੇ ਨਾ ਵੀਡੀਓ ਬਣਾਈ ਹੈ ਜਿਹੜੀ ਕਿ 22 ਸੈਕਿੰਡ ਦੀ ਤਕਰੀਬਨ ਬਣੀ ਹੈ ਅਤੇ ਤੁਸੀਂ ਵੀਡੀਓ ਚੈੱਕ ਕਰੋ ਅਤੇ ਨਾਲੇ ਭਾਈ ਦੀ ਡਰਾਈਵਰੀ ਚੈੱਕ ਕਰੋ ਕੈਸੀ ਕਰ ਕੋਈ ਕਰਦਾ ਇਹੋ ਜਿਹੀ ਡਰਾਈਵਰੀ ਕੋਈ ਨਹੀਂ ਕਰਦਾ ਕਿਉਂਕਿ ਹਸਨ ਰਜ਼ਾ ਬ੍ਰੈਂਡ ਕੀ ਹੈ ਇੱਕ ਬ੍ਰੈਂਡ ਹੈ ਅੱਛਾ ਯਾਰ ਅਸੀਂ ਆ ਗਏ ਹਾਂ ਉਸਮਾਨ ਹੋਰਾਂ ਦੇ ਘਰ ਅਤੇ ਉਸਮਾਨ ਹੋਰਾਂ ਦਾ ਘਰ ਹੈ ਅਤੇ ਉਸਮਾਨ ਨੇ ਲਾਏ ਨੇ ਵਾਹਵਾ ਸਾਰੇ ਪੌਦੇ ਇਹ ਪੌਦਾ ਮੇਰੇ ਖਿਆਲ ਨਾਲ ਅਮਰੂਦ ਗੁਲਾਬ ਮਾਲਟ ਇਹ ਸੇਬ ਹੈ ਅਤੇ ਮਾਸ਼ਾਅੱਲਾ ਉਹਨੇ ਪੌਦੇ ਹੀ ਬੜੇ ਲਾਤੇ ਨੇ ਯਾਰ ਸਮਝ ਹੀ ਨਹੀਂ ਆਉਂਦੀ ਇਹ ਉਹਨਾਂ ਦੇ ਪਿੱਛੇ ਵੇ ਖੁੱਲ੍ਹੀ ਜਗ੍ਹਾ ਉਹਨਾਂ ਨੇ ਕੁੱਤਾ ਵੀ ਰੱਖਿਆ ਇੱਕ ਐਂ ਅੰਗੂਠ ਲੱਗੇ ਨੇ ਉੱਥੇ ਗੋਲਾਂ ਲੱਗੀਆਂ ਹੋਈਆਂ ਨੇ ਅੱਛਾ ਇੱਥੇ ਇੱਕ ਅੱਛੀ ਚੀਜ਼ ਕੀ ਹੈ ਕਿ ਕੋਈ ਕਿਸੇ ਦਾ ਇਤਰਾਜ਼ ਨਹੀਂ ਇਹ ਬੇਸ਼ੱਕ ਕੰਧਾਂ ਛੋਟੀਆਂ ਨੇ ਨਾ ਇਹ ਦੂਸਰਿਆਂ ਦਾ ਘਰ ਹੈ ਲੇਕਿਨ ਫਿਰ ਵੀ ਕੋਈ ਗੱਲ ਨਹੀਂ ਕਿ ਯਾਰ ਤੂੰ ਸਾਡੀ ਤਰਫ ਕੀ ਕਰਨ ਆਇਆ ਤੂੰ ਇੱਥੇ ਕੀ ਲੈਣ ਆਇਆ ਕੋਈ ਮਸਲਾ ਹੀ ਕੋਈ ਨਹੀਂ ਉਹਨਾਂ ਨੂੰ ਅਤੇ ਕੋਈ ਚੀਜ਼ ਕਿਸੇ ਨੂੰ ਚਾਹੀਦੀ ਵੀ ਹੋਵੇ ਉਹ ਮੂੰਹ ਮੰਗ ਲੈਂਦਾ ਅਤੇ ਉਂਝ ਕਹਿ ਦਿੰਦੇ ਲੈ ਜਾ ਕੋਈ ਗੱਲ ਨਹੀਂ ਅੱਛਾ ਯਾਰ ਸੌਣ ਲੱਗੇ ਹਨ ਤਾਂ ਸੌਣ ਤੋਂ ਪਹਿਲਾਂ ਭਾਈ ਹੋਰਾਂ ਨੇ ਕਿਹਾ ਕਿ ਤੁਹਾਨੂੰ ਮੈਂ ਆਈਸਕ੍ਰੀਮ ਖਵਾਉਣੀ ਹੈ ਅਤੇ ਮੈਂ ਕਿਹਾ ਚਲੋ ਮਰਜ਼ੀ ਹੈ ਤੇਰੀ ਜੇ ਤੇਰੀ ਖੁਸ਼ੀ ਹੈ ਤਾਂ ਖਵਾ ਦੇ ਭਰਾਵਾ ਕਹਿੰਦਾ ਯਾਰ ਮੈਂ ਹੁਣੇ ਲੈ ਗਿਆ ਅਤੇ ਭਾਈ ਹੋਰੇ ਫਟਾਫਟ ਭੱਜ ਕੇ ਜਾ ਕੇ ਸਾਡੇ ਵਾਸਤੇ ਆਈਸਕ੍ਰੀਮ ਲੈ ਕੇ ਆਏ ਨੇ ਅੱਛਾ ਪੈਸੇ ਲਾ ਕੇ ਸਕੂਨ ਮਿਲਿਆ ਭਾਈ
ਹੈ ਭਾਈ ਪੈਸੇ ਲਾ ਕੇ ਸਕੂਨ ਮਿਲੇ ਬਹੁਤ ਸਕੂਨ ਮਿਲਿਆ ਥੋੜੇ ਵੱਧ ਲਾ ਲੈਣੇ ਹੁਣ ਦੋ ਕੁ ਲੈਣੀਆਂ ਸਰ ਆਈਸਕ੍ਰੀਮ ਇੰਡੀ ਕੁ ਉਹਨੇ ਠੰਡੀ ਲਿਆਂਦੀ ਹੈ ਕਿਸੇ ਕੋਲ ਵੀ ਪੱਚੀ ਨਹੀਂ ਜਾਂਦੀ ਪੁੱਠੇ ਪਾਸੇ ਇੰਜ ਕਰਕੇ ਲਓ ਚੈੱਕ ਕਰੋ ਚਮਚ ਕਿੰਨਾ ਕਰਦਾ ਮੁੰਡੇ ਸਾਡੇ ਐ ਵੇਖੋ ਇੰਜ ਤੇਰੀ ਕਰਕੇ ਪਹਿਲਾਂ ਇੰਜ ਕਰਕੇ ਅੱਛਾ ਯਾਰ ਇੱਥੇ ਮੈਂ ਵਲੌਗ ਨੂੰ ਕਰ ਰਿਹਾ ਐਂਡ ਅਤੇ ਵਲੌਗ ਵੇਖ ਕੇ ਦੱਸਿਆ ਜੀ ਕਿਸ ਤਰ੍ਹਾਂ ਦਾ ਲੱਗਿਆ ਅਤੇ ਵੀਡੀਓ ਨੂੰ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਅੱਲਾ ਹਾਫਿਜ਼।